ਉਹ ਕਿੰਨੀ ਮੋਨੋਪੋਲੀ ਨੂੰ ਫੇਵਰ ਕਰਦੀ ਸੀ ਕਿਵੇਂ ਉਸ ਖਾਸ ਲੋਕਾਂ ਨੂੰ ਆਪਦਿਆਂ ਨੂੰ ਫੇਵਰ ਕਰਦੀ ਸੀ ਜਿਹੜੇ ਦਿੱਲੀ 'ਚ ਫੜੇ ਗਏ ਤੇ ਜਦ ਦਿੱਲੀ 'ਚ ਫੜੇ ਗਏ ਫਿਰ ਇਸ ਸਾਲ ਦੀ ਪਾਲਿਸੀ ਦੀ ਸਬ ਕਮੇਟੀ ਅਫਸਰਾਂ ਦੀ ਤੇ ਮੰਤਰੀਆਂ ਦੀ ਜਿਹਦੇ 'ਚ ਆ ਸਾਈਨ ਵੱਜੇ ਕੁਲਦੀਪ ਧਾਲੀਵਾਲ ਦੇ ਹਰਜੋਤ ਬੈਂਸ ਦੇ ਤੇ ਇੱਕ ਹੋਰ ਇਹਨਾਂ ਦਾ ਮੰਤਰੀ ਆ ਹਰਪਾਲ ਚੀਮਾ ਦੇ ਜਿਹੜੇ ਉਸ ਪਾਲਿਸੀ 'ਚ ਆਪ ਮੰਨ ਰਿਹਾ ਕਿ ਸਾਡੇ ਪਿਛਲੇ ਸਾਲ ਦੀ ਮੋਨੋਪੋਲਿਸਟਿਕ ਪਾਲਿਸੀ ਬਣਾਈ ਅਸੀਂ 150 ਕਰੋੜ ਦਾ ਸਿੱਧਾ ਹੀ ਨੁਕਸਾਨ ਹੋਇਆ ਔਰ ਮੈਂ ਇਹੀ ਗਵਰਨਰ ਸਾਹਿਬ ਨੂੰ ਕਹਿ ਕੇ ਆਇਆ ਕਿ ਕਿੱਥੇ ਤਾਂ ਇਨਕੁਆਇਰੀ ਦੀ ਲੋੜ ਉਦੋਂ ਹੁੰਦੀ ਹੈ ਜੇ ਕੋਈ ਮੰਨੇ ਨਾ ਇੱਥੇ ਤਾਂ ਅਫਸਰਾਂ ਦੀ ਕਮੇਟੀ ਨੇ ਵੀ ਮੰਨ ਲਿਆ ਔਰ ਕੈਬਨਿਟ ਦੀ ਸਬ ਕਮੇਟੀ ਜਿਹੜੀ ਕੈਬਨਿਟ ਹੀ ਹੁੰਦੀ ਹੈ ਕੈਬਨਿਟ ਬਣਾਉਂਦੀ ਹੈ ਸਬ ਕਮੇਟੀ ਕੈਬਨਿਟ ਨੇ ਵੀ ਮੰਨ ਲਿਆ ਕਿ ਅਸੀਂ ਪਿਛਲੇ ਸਾਲ ਜਿਹੜੀ ਪਾਲਿਸੀ ਬਣਾਈ ਸੀ ਉਹਦੇ ਨਾਲ ਮਾਲੀਏ ਦਾ ਨੁਕਸਾਨ ਹੋਇਆ ਦਿੱਲੀ 'ਚ ਜਿਹੜੇ ਲੋਕ ਫੜੇ ਗਏ ਆ ਉਹਨਾਂ ਨੂੰ ਫਾਇਦਾ ਹੋਇਆ ਔਰ ਸਿੱਧੇ ਰਕਮ ਵੀ ਲਿਖਤੀ ਕਿ 150-155 ਕਰੋੜ ਦਾ ਨੁਕਸਾਨ ਹੋਇਆ ਅਤੇ ਇਹਦੇ 'ਚ ਤਾਂ ਸਿੱਧੇ ਪਰਚੇ ਦਰਜ ਹੋਣ ਜਿਨ੍ਹਾਂ ਨੇ ਨੁਕਸਾਨ ਕੀਤਾ ਉਹਨਾਂ 'ਤੇ ਕਾਰਵਾਈ ਹੋਵੇ ਔਰ ਜਿੱਥੇ ਇਹ ਐਕਸਾਈਜ਼ ਦਾ ਬੜਾ ਵੱਡਾ ਸਕੈਮ ਹੈ ਕਰਪਸ਼ਨ ਇੱਕ ਪਾਸੇ ਕਰਪਸ਼ਨ ਹੋ ਰਹੀ ਹੈ ਦੂਜੇ ਪਾਸੇ ਲੋਕਾਂ ਨੂੰ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ ਇੱਕ ਪਾਸੇ 750 ਕਰੋੜ ਖਰਚਿਆ ਜਾ ਰਿਹਾ ਆਪਦੀ ਮਸ਼ਹੂਰੀ ਵਾਸਤੇ ਦੂਜੇ ਪਾਸੇ ਹੜ੍ਹ ਪ੍ਰਭਾਵਿਤ ਜਿਹੜਾ ਨੇ ਜਾਨੀ ਨੁਕਸਾਨ ਹੋਇਆ ਇਹਨਾਂ ਦਾ ਆਪ ਦਾ ਆਂਕੜਾ ਕਹਿੰਦਾ 38 ਲੋਕ ਮਰ ਗਏ ਕੋਈ ਮੁਆਵਜ਼ਾ ਹਾਲੇ ਤੱਕ ਨਹੀਂ ਮਹੀਨਾ ਬੀਤ ਗਿਆ ਮਹੀਨੇ ਦੇ ਅੰਦਰ ਅੰਦਰ ਕਿਸੇ ਨੂੰ ਹਾਲੇ ਤੱਕ ਤੁਹਾਨੂੰ ਇਹ ਨਹੀਂ ਦੱਸਿਆ ਅਖਬਾਰ 'ਚ ਇੱਕ ਦਿਨ ਬਿਆਨ ਦੇ ਤਾ ਕਿ 18-19 ਜ਼ਿਲ੍ਹੇ ਪ੍ਰਭਾਵਿਤ ਨੇ ਪੈਸੇ ਕਿੰਨੇ ਰਿਲੀਜ਼ ਕੀਤੇ 33 ਕਰੋੜ ਇਸ਼ਤਿਹਾਰਾਂ ਨੂੰ 750 ਕਰੋੜ ਜਹਾਜ਼ ਦੇਸ਼ 'ਚ ਘੁਮਾਉਣ ਲਈ 200 ਕਰੋੜ ਹੜ੍ਹਾਂ ਦੇ ਵਿੱਚ ਬੰਗਲੌਰ ਜਾਣਾ ਜ਼ਰੂਰੀ ਸੀ ਮਗਰ ਹੜ੍ਹ ਪ੍ਰਭਾਵਿਤ ਲੋਕਾਂ ਦਾ ਹਾਲ ਪੁੱਛਣ ਲਈ ਟਾਈਮ ਨਹੀਂ ਵੀਡੀਓ ਚੜ੍ਹਾ ਤੀ ਕਿ ਮੈਂ ਐਡਾ ਵਧੀਆ ਪ੍ਰਬੰਧ ਕੀਤਾ ਐਤਕੀ ਘੱਗਰ ਨਹੀਂ ਚੜੂਗਾ ਉਹ ਘੱਗਰ ਵੀ ਚੜ੍ਹ ਗਿਆ ਮਤਲਬ ਹਰ ਝੂਠ ਫੜਿਆ ਜਾ ਰਿਹਾ ਆਹ ਕਾਲਾ ਟੀਚਰਾਂ ਦੀ ਗੱਲ ਆਈ ਹੈ ਕਹਿਤਾ ਰੈਗੂਲਰ ਕਰਤੇ ਆਹ ਵੇਖੋ ਪਹਿਲੀ ਵਾਰੀ ਰੈਗੂਲਰਾਈਜੇਸ਼ਨ ਵੇਖੀ ਹੈ ਕਿ ਜਿਹੜੇ ਟੀਚਰ ਭਰਤੀ ਹੋਏ ਆ ਕੋਈ ਪੇ ਗ੍ਰੇਡ ਉਹਨਾਂ ਨੂੰ ਨਹੀਂ ਮਿਲੂਗਾ ਸਲਾਨਾ ਤਰੱਕੀ ਨਹੀਂ ਮਿਲੂਗੀ ਮੈਡੀਕਲ ਭੱਤਾ ਨਹੀਂ ਮਿਲੂਗਾ ਮਕਾਨ ਭੱਤਾ ਨਹੀਂ ਮਿਲੂਗਾ ਮਹਿੰਗਾਈ ਭੱਤਾ ਨਹੀਂ ਮਿਲੂਗਾ ਮੋਬਾਈਲ ਭੱਤਾ ਨਹੀਂ ਮਿਲੂਗਾ ਮੈਡੀਕਲ ਨਹੀਂ ਮਿਲੂਗਾ LTC ਨਹੀਂ ਮਿਲੂਗਾ GIC ਨਹੀਂ ਮਿਲੂਗਾ ਲੀਵ ਨਹੀਂ ਮਿਲੂਗੀ ਇਸੇ ਤਰ੍ਹਾਂ ਗ੍ਰੈਜੂਟੀ ਨਹੀਂ ਮਿਲੂਗੀ ਹਰ ਵਰਗ ਨਾਲ ਜਿਹੜਾ ਧੋਖਾ ਹੋ ਰਿਹਾ ਚਾਹੇ ਉਹ ਖੇਤ ਹੈ ਕਿਸਾਨ ਹੈ ਚਾਹੇ ਉਹ ਵਪਾਰੀ ਹੈ ਚਾਹੇ ਉਹ ਮੁਲਾਜ਼ਮ ਹੈ ਇਸ ਲਈ ਗਵਰਨਰ ਸਾਹਿਬ ਨੂੰ ਇਹ ਬੇਨਤੀ ਕਰਕੇ ਆਏ ਆ ਕਿ ਪੈਸੇ ਦੀ ਖਜ਼ਾਨੇ ਦੀ ਦੁਰਵਰਤੋਂ ਹੋ ਰਹੀ ਆ ਲੁੱਟ ਚੱਲ ਰਹੀ ਆ ਬਣਦੇ ਜਿਨ੍ਹਾਂ ਨੂੰ ਤੱਕ ਪੈਸੇ ਪਹੁੰਚਣੇ ਚਾਹੀਦੇ ਨਹੀਂ ਪਹੁੰਚੇ ਜਾ ਰਹੇ ਦੀ ਇਨਕੁਆਇਰੀ ਹੋਵੇ ਔਰ ਲੋਕਾਂ ਦੇ ਭਲੇ ਲਈ ਪੈਸੇ ਖਰਚੋ ਸਾਡੇ ਕੋਲ ਤਾਂ ਅੱਜ ਤੱਕ ਇਹ ਨਹੀਂ ਪਤਾ ਕਿ ਕਿੰਨੇ ਏਕੜਾਂ ਦਾ ਨੁਕਸਾਨ ਹੈ ਦਿੱਲੀ ਕਹਿੰਦੇ ਅਸੀਂ ਜਾਣਾ ਨਹੀਂ ਪੈਸੇ ਫਿਰ ਰਿਲੀਜ਼ ਕਿੱਥੋਂ ਹੋਣੇ ਆ ਪੈਸੇ ਦਿੱਤੇ ਕਿਵੇਂ ਜਾਣੇ ਨੇ ਕੋਈ ਸਿਸਟਮ ਕੋਈ ਨਹੀਂ ਸਿਵਾਏ ਤੇ ਸਿਵਾਏ ਸਿਆਸਤ ਕਰਨ ਤੋਂ ਸਿਵਾਏ ਹੋਰ ਕੱਖ ਨਹੀਂ।